ناظرین سریکستان ٹی وی پروگرام گل ماہور کے نال میرے نال ایک شخصیت موجود ہیں. یقیناً شخصیت جی کسی کن تال کا محتاج کے نہیں. یہ ان کا نام جرا ہے فوزیہ سار ایڈویٹ صاحبہ. تو یہ بہت خوبصورت سوشل ورکر بھی ہیں. تو بڑے مشکل نال انہوں کو ٹائم بھی دے سے بڑے بزی رہتے ہیں. اور جتنا سوشل ورک کے حوالے نال یہ پبلک کی خدمت کریں گے وال اتنا آتے قانون کی ڈگری گرن کے بعد اتنا اپنے چیمبر بہ کے یہ پبلک کی خدمت کریں دے بیٹھے انہوں نے گل مہار کریں سے انہوں کے ویو سنتے سے ان کے خیالات سنتے سے کہ یہ کیا آد ہے. جانی مانی شخصیت سوشل وقت بہت ایک نام ہے بہت الگ کردار ہے. شوق تھیا تھوڑا جا سو ناظرین کو ہاں سوشل ورکر ایویں تھے کہ بائی چانس میں اس ٹائم گئی ہوں میں سیف مستوی صاحب دی ایک این جی او آئی انہوں کے تھرو میں ایسے سوشل ورکر جب میں اتنا گئی تو تب میری ذہن میں ڈٹھا علاقے کے مسائل راجن پور وسطے دے اتنا اس ٹائم خواتین بہت زیادہ مسائل ہوتے ہیں. کوئی غیرت نہ تو قتل کر دینا کہیں کو نان نفقہ کا پرابلم ہوں ایسا چیز بہت زیادہ مسائل ہیں. اس ٹائم ایک میم مائی کا واقعہ بھی پیش آیا ہے جی کو قتل کر دیا گیا تو انہیں سر دبا دیا گیا کچھ عرصہ بعد ان کو کتے ان کی سرڑی کو کتے چاہتے ہوتے ہیں. وہ واقعہ بڑا خوفستہ کیتا میرے کو ول آتے سے سوچے کہ اصل یہ جی خواتین کتنے کیا کر سکتے سے ول میں کافی عرصہ سوشل ورکر نے اتنی کام کیا ول میں سوچا کہ میں کوئی انجن پلیٹ فارم تے ونیا. اس ٹائم میں لا تو کیا لیکن میں پریکٹس نہ جوائن کیا ول میں تھا یہ جی مسائل کیونکہ میں اجاگر کیا اپنے ایسا علاقے میں آئے اندر بعد کیونکہ خواتین کو انہیں حقوق کو آگاہی دینا ضروری ہے. ٹھیک ہے ان ٹائم یہ تھی کہ بعض اوقات عورتوں کی قسم کے مسائل پالا ہوتا ہے کہ بھی ڈو پارٹیاں پیسے کرن کی تے انہوں خام خا کال کر دیتا ہوں حالانکہ جو کہ مسئلہ ہوندہ نہ آئی تو والا آتے میں اتنی پریکٹس کیتا ہے اپنی علاقے میں اتنا میں علاقے دے مسائل لٹھا ہے بہت زیادہ عورتیں مسائل نانو نفقہ چھوٹی چھوٹی گال ہیں عورتیں کو مار دیمن مر دیں ایک معمول والی تھا آتے میں لٹھا جیرے جینون مسائل جنہیں دا صاحب کی حتہ کر سکتے سے ادراک تو ایسا انہیں دا مفت بھی سا مطلب کیسز وغیرہ کر دیں. بہتر سمجھے ہوئے مطلب خواتین دے مسائل اتھوں دے علاقے دی جڑی رسم و رواج ہیں خصوصاً جاگیرداراں نے علاقہ سمجھا میں دے اور تھا تعلیم دی کمی ہے جڑی ہوں حوالے نال عورت دا تسا کیا استحصال دے پیو. میں جڑی ٹھے کہ انہی علاقے وچ خواتین کو سپیشلی بیٹیاں اگر پیدا تھی ویں تے ان کو تعلیم کولوں محروم رکھیا ویندا ہے ان کو نہیں قابل نہیں سمجھدے کہ بھی ان دے کتے تعلیم ضروری ہے ان دے یہ نہیں اگر تعلیم کولوں انہیں کو محروم رکھن پے نہ مطلب ہے تو ان دے حق حقوق انہیں کولوں خاص کیتے تعلیم دے بغیر تو اندھے انہوں نے کو نہیں پتا ہے وہ بہرے ہیں وہ نہیں سن سکتے نہیں دیکھ سکتے جب تک انہوں کو اویئرنیس نہ ہوئے جاگیرداراں اور دوسری گل ہے کہ انہیں کو سارے دیہات جی ویلے انہوں کو اویئرنیس نہ ہوئی تو وہ اپنا حق جائیداد وراثت یہ بھی نہیں گن سکتے ہوں یہ طریقے سے وہ احتسال کریں دین خواتین دا کہ بھی اگر ہی کوئی حقوق کو اگاہی تھی گی تو کل کو سارے کو اپنے آتے جائیداد کو وراثت کو حصہ منگنا شروع کر دے سی یہ بھی مسائل ہیں. دوسرے نال نفقہ کے مسائل ہیں دوسرے ہے کہ بھی وٹا سٹا رسم جان بوجھ تے یہ ونی مسائل چھوٹے بچے کو بڑے ایجڈ انسان انہوں نے شادی کر دیا یا مطلب قتل دے وچ یہ مطلب ہزارہ یو جی قسم دے جتھے میں ڈیٹا کہ تقریباً 95% خواتین علی علاقے وچ مسائل ہے. یعنی کہ جو ونی تھی کاروباری تھی ہاں جی خرید و فروخت تھی میں خرید و فروخت نہیں شادی تے نہ تے بھی مل گئی گیندے ہیں ہاں خرید و فروخت ہاں آج کل کو بس تھوڑے جا اویئرنیس جو اگے نہ کو لبا دا اوڑی تے میں بھی ایسا ہیٹ ہوتو تھے ہیں نا دوہیں طرف سے خرچہ اٹھنے پہ دراصل کو مل خرید گی دی بیٹھے ہیں. اچھا یعنی کہ بھی میں سمجھوں بعض کا تو لٹ بھی تھی جو اپنی بیٹی دینا پیان وہی قسم کے بھی بچے ہیں. میں جی میرے شہر میں اتنا گیا تو بعض اوقات بھی جی میری ایک گھر والے آئے بیٹھے گھر ملازمت انہیں دمی کہ میں فلان بیٹی کو دیتا میں اندر وگا کی دم پر لیں کلو انہوں بیٹی تو دو بچے ہیں وہ جھگڑے نہ لائے بیٹھی واپس کیوں نہیں بچے دی
ਮੈਂ ਵਾਪਸ ਇੱਕ ਮੁਫਤ ਨਹੀਂ ਭੇਜਣੀ ਹਾਂ ਵਟਾ ਤੇਰਾ ਮੈਂ ਕੋਈ ਦਿੱਤਾ ਨਹੀਂ ਹੈ ਪਹਿਲਾਂ ਮੇਰੇ ਕੋਲ ਵਿਘਾ ਦੇਵੇਨ ਅਤੇ ਮੈਂ ਇਹੀ ਖਰੀਦ ਫਰੋਖ ਮਜ਼ੀਦ ਮਾਂ ਪਿਓ ਸ਼ੁਰੂ ਕਰਦੇ ਭੈਣ ਬਿਰਾ ਤਾਲੀਮ ਕੋਲ ਮਹਿਰੂਮ ਰੱਖੇ ਦੇਣ ਵਾਲਦੈਨ ਕਿ ਹੱਕ ਨਾ ਮੰਗਿਆ ਗਾਈ ਨਾ ਆਵੇ ਬਿਰਾ ਕਹਿੰਦੇ ਕਿ ਭੇਣੀ ਦਾ ਉਹ ਬਿਰਾ ਕੋ ਦੇ ਦਿਓ ਬਿਰਾ ਭੇਣੀ ਕਿਆ ਕਰੇ ਸੰਜੈਦਾਦ ਠੀਕ ਹੈ ਨਾ ਜ਼ਬਰਦਸਤੀ ਅੰਗੂਠੇ ਕਰਾ ਗਈ ਦੇ ਕਈ ਮਾਰ ਦਿੱਤਾ ਕਈ ਕੁਝ ਕਰਾ ਦਿੱਤਾ ਇਹ ਸਾਰੇ ਹੀ ਮਸਾਇਆ ਸਾਡੇ ਇਲਾਕੇ ਵਿੱਚ ਬਹੁਤ ਬਹੁਤ ਭਰਪੂਰ ਹੈ ਹਾਂਜੀ ਇਹ ਚੀਜ਼ ਬੜਾ ਇੰਸਪਾਇਰ ਕੀਤਾ ਮੇਰੇ ਦਿਮਾਗ 'ਤੇ ਕਿ ਵੀ ਇਹਨੇ ਕੀਤੇ ਅਵੇ ਇਹਨੇ ਦੇ ਅਗਾਹੀ ਕੀਤੇ ਕੁਝ ਕਰਨਾ ਚਾਹੀਦਾ ਤਾਂ ਕਿ ਇਹਨਾਂ ਕੋ ਆਪਣੇ ਹਕੂਕ ਅਵੇਅਰਨੈਸ ਮਿਲੇ ਕਿ ਵੀ ਅਸਾਂ ਕਿਆ ਕਿਆ ਰੱਖੇ ਅਸਾਂ ਸਮਝਦੇ ਸੀ ਕਿ ਉਹਨੇ ਕੋਲ ਇੱਕ ਤਾਂ ਸੋਸ਼ਲ ਮੀਡੀਆ ਦਾ ਦੌਰ ਹੈ ਠੀਕ ਹੈ ਨਾ ਸਭ ਇਹ ਤਰੀਕੇ 'ਤੇ ਦੇਣੇ ਚਾਹੀਦੇ ਬਾਜ਼ ਕਾ ਸਮਾਜਿਕ ਕਾਰਕੁਨ ਜ਼ਿਆਦਾ ਉਹਨੇ ਕੋ ਅਵੇਅਰਨੈਸ ਦੇ ਸਕਦੇ ਕਿਉਂਕਿ ਹਰ ਜਗ੍ਹਾ 'ਤੇ ਨਾ ਨਹੀਂ ਹੈ ਬਾਜ਼ ਔਰਤਾਂ ਸ਼ੁਦ ਅਨਪੜ੍ਹ ਉਹਨੇ ਨਹੀਂ ਪਤਾ ਸੋਸ਼ਲ ਮੀਡੀਆ ਕਿਆ ਚੀਜ਼ ਹੈ ਅਸਾਂ ਕਿਵੇਂ ਕਿਤੇ ਤੱਕ ਰਸਾਈ ਕਰਨੇ ਜਾਂ ਤਾਂ ਸਾਰੇ ਕਲੀਆਂ 'ਚ ਇਦਾਰੇ ਹੋਵੇ ਨਾ ਵੀ ਅਸਾਂ ਉਹਨੇ ਤੱਕ ਵਾਂਝੇ ਦੱਸੋ ਕਿ ਸਾਰੇ ਕੋਲ ਫਿਨਾ ਫਿਨਾ ਇਦਾਰੇ ਹਨ ਤੁਸੀਂ ਆ ਤਾਂ ਸਾਰੇ ਕੋਲ ਆਪਣੇ ਦਾਦ ਰਸੀ ਕਰ ਸਕਦੇ ਵੇ ਸੋਸ਼ਲ ਵਰਕਰ ਮੈਂ ਸਮਝਦੇ ਬਹੁਤ ਕੁਝ ਕਰ ਸਕਦੇ ਉਹਨੇ ਕੋ ਥਿੰਕ ਉਹਨੇ ਦੇ ਇਲਾਕੇ ਦੇ ਐਨ ਜੀ ਓ ਦੇ ਤਹਿਤ ਕਾਫੀ ਸਾਰੇ ਕੰਮ ਥੀਂਦੇ ਨੇ ਮੈਂ ਡਿੱਠੇ ਠੀਕ ਹੈ ਨਾ ਘਰ ਦਰਵਾਜ਼ਾ ਕਮ ਅਜ਼ ਕਮ ਕਿਸੇ ਹੱਦ ਤੱਕ ਉਹਨੇ ਕੋ ਤਾਂ ਆਉਣੇ ਦੂਜੇ ਕਿ ਤਾਲੀਮ ਮੈਂ ਸਮਝਦਾ ਤਾਲੀਮ ਬੁਨਿਆਦੀ ਚੀਜ਼ ਹੈ ਜਦ ਉਹਨੇ ਤੁਸੀਂ ਬੇਸਿਕ ਤਾਲੀਮ ਦੇਸੋ ਉਹਨੇ ਕੋ ਤਮਾਮ ਆਪਣੇ ਹਕੂਕ ਲਗਾਈ ਮਿਲ ਗਏ ਸੀ ਹਾਂਜੀ ਨਾਜ਼ਰੀਨ ਤੁਸੀਂ ਇਹਦੇ ਪਿਓ ਫੌਜੀ ਸਾਰੇ ਰਿਪੋਰਟ ਜਿਹੜੇ ਨਾ ਖਵਾਤੀਨ ਦੇ ਹਕੂਕ ਦੇ ਹਵਾਲੇ ਨਾਲ ਦੇ ਨਾ ਸੁਣੇ ਸੁਣਾ ਗਾਣੀ ਕਰੇ ਨੇ ਤੇ ਫੌਜੀ ਸਾਲ ਕੋਈ ਪੁੱਛੋ ਕਿ ਸੋਸ਼ਲ ਵਰਕਰ ਤੇ ਹਾਨੀ ਹਾਨ ਕਰ ਵਕੀਲ ਵੀ ਤੇ ਮਾਂ ਵੀ ਹੈ ਤੇ ਮਾਂ ਬਣ ਕੇ ਕੀ ਫੀਲ ਕਰੇ ਨੇ ਮਾਂ ਬਣ ਕੇ ਮੈਂ ਮੁਕਮਲ ਮਹਿਸੂਸ ਕਰੀ ਨੇ ਖੁਦ ਕੋ ਇੱਕ ਔਰਤ ਅਸਾਂ ਮਾਸ਼ੀ ਵਿੱਚ ਜੋ ਸਾਰਾ ਜਿੰਝ ਏਰੀਆ ਇਲਾਕੇ ਚ ਅਸਾਂ ਲੱਖ ਪੜ ਵੰਜੂ ਨਾ ਅਸਾਂ ਵੈਸੇ ਇੱਕ ਮਾਸ਼ੀ ਵਿੱਚ ਅਜੀਬ ਜੀ ਅਦਮ ਤਫੋਜ਼ ਦਾ ਸ਼ਿਕਾਰ ਹੈ ਨੇ ਲੇਕਿਨ ਜਦ ਵੀ ਔਰਤ ਇੱਕ ਮਾਂ ਪੜਦੀ ਉਹ ਬੜੀ ਬੇਖੌਫ ਨਾ ਡਰ ਥੀ ਵੇਂਦੀ ਹੈ ਮੁਕੰਮਲ ਥੀ ਵੇਂਦੀ ਹੈ ਉਹ ਇੱਕ ਮੁਕੰਮਲ ਪਣ ਦਾ ਅਹਿਸਾਸ ਉਹ ਇੱਕ ਅਛੂਤ ਅਹਿਸਾਸ ਹੈ ਇੱਕ ਮਾਂ ਪਣ ਦਾ ਅਹਿਸਾਸ ਉਹ ਬੜਾ ਖੂਬਸੂਰਤ ਅਹਿਸਾਸ ਔਰ ਹਰ ਰਿਸ਼ਤੇ ਕੋਲ ਮਾਵਰੇ ਔਲਾਦ ਦਾ ਰਿਸ਼ਤਾ ਮੈਂ ਇੱਕ ਮਹਿਸੂਸ ਹੈ ਮੇਰੇ ਦੋ ਬੇਟੇ ਮਾਸ਼ਾਅੱਲਾ ਬਿਹਤਰ ਹੈ ਉਹਨਾਂ ਦਾ ਰੁਝਾਨ ਉੱਥੇ ਹੈ ਲੇਕਿਨ ਮੈਂ ਸਮਝਦੀ ਹਾਂ ਜੇ ਥਾਂ ਬੱਚੇ ਦਾ ਮਾਇੰਡ ਆਵੇ ਠੀਕ ਹੈ ਨਾ ਅਗਰ ਉਹ ਸੋਚਣ ਸਮਝਾਉਣ ਦੀ ਕਪੈਸਿਟੀ ਕਿਉਂਕਿ ਪ੍ਰੋਫੈਸ਼ਨਲ ਥੀ ਵਾਂ ਤੇ ਜਾਂ ਬੰਦੇ ਕੋ ਪ੍ਰੋਫੈਸ਼ਨ ਖੁਦ ਚੂਜ਼ ਕਰੇ ਉਹਨਾਂ ਮਸਲਾ ਤੇ ਜਬ ਤੱਕ ਬੱਚੇ ਖੁਦ ਉਹਦੇ ਚ ਇੰਟਰਸਟ ਹੋ ਨਾ ਕਰੇ ਹਾਂਜੀ ਸਰ ਇਹ ਤਾਂ ਵਾਲਦੈ ਨੇ ਜੇ ਤਾਂ ਕਿ ਆਪਣੇ ਖਾਬੇ ਦੀ ਤਾਂ ਹਾਂ ਬੱਚੇ ਨੂੰ ਤੇ ਲਾਗੂ ਕਰ ਲੈਣਾ ਜ਼ਬਰਦਸਤੀ ਹਾਂਜੀ ਉਹ ਬੱਚਾ ਨਹੀਂ ਕਰ ਸਕਦਾ ਨਹੀਂ ਬੱਚਾ ਨਹੀਂ ਕਰ ਸਕਦਾ ਬਾਅਦ ਬੱਚੇ ਕੋ ਪੁੱਛਿਆ ਮੈਨੇ ਕੋ ਕੀ ਚਾਹੁੰਦੇ ਹਾਂਜੀ ਮੈਂ ਮਿਡਲ ਸਟੇਜ ਤੇ ਕਿਉਂਕਿ ਉਹ ਚਾਇਸ ਕਰਨੇ ਆਪਣੇ ਕੀਤੇ ਫੀਲਡ ਕਿ ਮੈਂ ਕਿਸ ਸਟੇਜ ਤੇ ਹਾਂ ਅੱਜ ਕੱਲ੍ਹ ਤੇ ਜ਼ਿਆਦਾ ਮਾਸ਼ਾਅੱਲਾ ਸਮਝਦਾਰੀ ਦਾ ਇਹ ਬੱਚੇ ਬਹੁਤ ਜਲਦੀ ਪਿਕ ਕਰੇ ਨੇ ਸਹੀ ਉਹ ਖੁਦ ਮਤਲਬ ਸੋਸ਼ਲ ਵਰਕ ਪੂਰਾ ਘਰ ਚੋਂ ਜਿਹੜੇ ਗੁਜ਼ਰ ਮਤਲਬ ਉਸ ਬਾਹਰ ਨਿਕਲੇ ਨੇ ਤਾਂ ਉਹ ਕਿਹੜੇ ਕਿਹੜੇ ਮੁਸ਼ਕਲਾਂ ਦਾ ਹੀ ਹੁਣ ਵਕਤ ਤੱਕ ਸਾਹਮਣਾ ਰਹੇ ਨੇ ਬਹੁਤ ਮੁਸ਼ਕਲਾਂ ਰਹੇ ਨੇ ਕਿਉਂਕਿ ਜਦ ਵੀ ਕੋਈ ਫੀਮੇਲ ਬਾਹਰ ਨਿਕਲਦੀ ਹੈ ਉਹਨੂੰ ਬਾਹਰ ਦੀ ਦੁਨੀਆ ਦਾ ਪਤਾ ਨਹੀਂ ਹੁੰਦਾ ਠੀਕ ਹੈ ਨਾ ਇਹ ਉਹ ਇੱਕ ਇੱਕ ਅੱਛੇ ਮਾਹੌਲ ਕੋਲੋਂ ਘਰ ਦੇ ਕੋਲੋਂ ਆਉਂਦੀ ਹੈ ਇੱਥਾਂ ਅਤੇ ਕਦਮ ਕਰ ਕਿਉਂਕਿ ਇੱਥਾਂ ਇੱਕ ਫੀਮੇਲ ਦਾ ਤਸਵਰ ਹੀ ਸ਼ਾਇਦ ਸਾਰੇ ਇਲਾਕੇ ਕਹਿਣਾ ਕਿ ਫੀਮੇਲ ਕੰਮ ਕਰ ਸਕਦੀ ਹੈ ਬਸ ਥਰੈਟ ਕਰਾਂ ਮੁਖਤਲਿਫ ਤਰੀਕੇ ਤੇ ਕੰਮ ਵਿੱਚ ਰੋੜੇ ਅਟਕਾਵਾਂ ਤਾਂ ਕਿ ਅਸਾਂ ਕੰਮ ਨਾ ਕਰ ਸਕੋਂ ਮੁਨਾਸਿਬ ਨਹੀਂ ਲੱਗਦਾ ਇੱਕ ਟਾਈਮ ਮੈਂ ਉਹ ਗੁਜ਼ਾਰ ਲੇਕਿਨ ਇੱਕ ਇੱਕ ਬੜੀ ਜਦਜਹਿਦ ਕੀਤੀ ਹੈ ਹੱਤਾ ਕਿ ਇੱਥੇ ਮੈਂ ਕੋਈ ਚੈਂਬਰ ਤਹਿਸੂਲ ਕਿਤੇ ਵੀ ਪ੍ਰੋਬਲਮਸ ਹਨ ਸੀਨੀਅਰ ਸਿਲੈਕਸ਼ਨ ਕਰਨ ਵਿੱਚ ਵੀ ਪ੍ਰੋਬਲਮਸ ਹਨ ਮਤਲਬ ਇੱਥਾਂ ਸਾਰੇ ਕੀਤੇ ਉਹ ਮਾਹੌਲ ਕਿਆ ਨਹੀਂ ਕਿ ਅਗਰ ਈਜ਼ੀਲੀ ਅਸਾਂ ਕਿਸੇ ਨਾਲ ਖੇਲ ਹੱਸਕ ਬੋਲ ਗਈ ਤਾਂ ਠੀਕ ਹੈ ਨਾ ਉਹਨੂੰ ਕੋਈ ਅੱਛਾ ਸਮਝਾ ਵਾਂਗੇ ਚਾਹੇ ਉਹ ਭਾਈ ਸਾਹਮਣੇ ਕਿਉਂ ਨਾ ਤੁਹਾਡਾ ਉਹ ਸਾਰੇ ਜ਼ਿਹਨ ਇੰਨੇ ਦਿਮਾਸ਼ ਇਤਨੀ ਜ਼ਿਹਨੀ ਗੰਦਾ ਥੀ ਚੁੱਕਿਆ ਕਿ ਵੀ ਪਹਿਲਾਂ ਇਹ ਨਾ ਦੱਸੀ ਕਿ ਵੀ ਉਹ ਭਾਈ ਨਾਲ ਬੈਠੀ ਹੈ ਬਾਪ ਨਾਲ ਬੈਠੀ ਹੈ ਕਿਹਦੇ ਨਾਲ ਹੈ ਨਾ ਉਹਨੂੰ ਇੱਕ ਹੀ ਫੋਕਸ ਸੀ ਕਿ ਜ਼ਾਵੇ ਨਾਲ ਦੇਖਣੇ ਕਿ ਬਾਹਰ ਆ ਗਈ ਲੜਕੀ ਮੈਂ ਕਾਨੂੰਨ ਤਹਿਫੁਜ਼ ਫਰਾਮ ਕਰੇ ਨੇ ਕਿਆ ਕਿਆ ਮਸਾਇਲ ਹਨ ਕਿਵੇਂ ਹੱਲ ਕਰਨਾ ਚਾਹੀਦਾ ਇਹ ਤੁਹਾਨੂੰ ਮਸ਼ਵਰੇ ਦੇ ਸਨ ਇਹਦੇ ਨਾਲ ਹੀ ਨਾਜ਼ਰੀਨ ਸਾਹਿਬ ਕੋਲ ਇਸ ਇਜਾਜ਼ਤ ਇਨਸ਼ਾਅੱਲਾ ਨਵੇਂ ਮਹਿਮਾਨ ਦੇ ਨਾਲ ਵਲ ਹਾਜ਼ਰ ਕੀਸੂ ਅੱਲਾਹ ਹਾਫਿਜ਼